स्वागत करते हैं जी एक बार फिर आप सब दा अज दे इस सैगमेंट में। मेरा साथ देंगे जयेंद्र पांगली जिहड़े कि एक रजिस्टर्ड काउंसलर हैं। अज का विषय जिस दे बारे असीं गलबात करनी है एक बहुत ही इंपॉर्टेंट टॉपिक है, इमोशनस हर एक किसी के होंगे ने। इमोशनस नूं किवें असीं सही उन्हां दी वरतों करनी है, किवें असीं वल्नरेबल नहीं होना ते किवें उस नूं ही अपनी स्ट्रेंथ बना के अगे कामयाब होना है, आओ इस बारे जानकारी लैंदे हां जयेंद्र पांगली तों। जी हाँ जी, वेलकम टू द प्रोग्राम। थैंक यू। थैंक यू जी। सो इमोशन की जो गल करते हैं जी, इमोशनस हर एक व्यक्ति के वक्रे वक्रे होंगे ने, अकॉर्डिंग टू इनवायरमेंट, अकॉर्डिंग टू सिचुएशन या अकॉर्डिंग टू बिहेवियर। इमोशनस एक बड़ा वाइड टॉपिक है, इसका असं किवें बेनीफिट लै सकते हैं, कई बार स्थिति कोई ना भी ठीक होए जां ठीक होए, किवें इसनों असं उपयोग करना है? एक्चुअली इमोशनस जी है ये इट्स अ गिफ्ट है ना, आपां ह्यूमन एवरीबडी एक्सपीरियंसिस है ना, जिहड़ियां भी इमोशनस है मोस्टली आप कहते अपनी कल्चर के दिखाया जाता है भी गुस्से होना, जे तुसी सैड हैगे आ बच्चों कहते भी नहीं इदा नहीं करना है ना, सो उन्होंने तुसी शुरू तो ही जो ये सिखाओगे तो उन्होंने बड़े होके जो उन्होंने वो पता नहीं लगना है तो उन्होंने हैंडल किमें करना है ना, तो एक्सप्रैस किमें करना। सो लुकिंग एट इमोशन एज अ गिफ्ट, वी इट्स अ गिफ्ट बिकॉज इमोशन जी थोनू दस रहे, कोई भी इमोशन है, फॉर एग्जाम्पल सैडनेस हैगी है ना, वो थोनू दस रहा भी समथिंग इज नॉट राइट विद यू, कुछ ना कुछ है जो ठीक नहीं है ना, सो ये एक्चुअली थोड़ी बॉडी थोनू दस रही है ठीक टू पे अटेंशन है ना। सेम थिंग गुस्सा आप ला लीए एंगर, भी सेम हैगा है ना, सो जो आप इमोशनस कहने पीलिंग द लेयर्स है ना, एंगर फॉर एग्जाम्पल, एंगर इज अ सैकेंडरी इमोशन, ओके, underlying jada ya there's either there's a fear, there's a rejection, feeling scared na? Right, so onu protect karn waste na tusi oh portray kar rahe, tusi oh portray kar rahe, so right. So you are not being vulnerable, theek hai na, so tusi oh apne emotions nu nahi express kar rahe kyunki je express karoge kuch na kuch sonu issue aa jada deal karna pena, theek hai na, so inu apa apni strength kivein bana sakde ha a user in a positive way because anger hamesha negative apa ਦੇਖਿਆ ਜਾਂਦਾ ਹੈ, ਹਾਂਜੀ ਉਹਨੂੰ ਨੈਗੇਟਿਵ ਕਨੋਟੇਸ਼ਨ। ਸੋ ਇੱਕ ਵਾਰੀ ਜਦੋਂ ਤੁਸੀਂ ਤੁਹਾਨੂੰ ਪਤਾ ਚੱਲ ਰਿਹਾ ਵੀ ਤੁਸੀਂ ਗੁੱਸੇ, ਤੁਹਾਨੂੰ ਕੋਈ ਸਿਚੁਏਸ਼ਨ ਆ ਕੁਛ ਵੀ ਹੈ ਗਿਆ ਉਹਦੇ ਨਾਲ ਤੁਸੀਂ ਗੁੱਸੇ ਹੋ ਰਹੇ ਹਾਂ, ਸੋ ਫਸਟ ਸਟੈਪ ਉਹਦੇ ਵਿੱਚ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹਾਂ, ਰੈਕਗਨਾਈਜ਼ਿੰਗ, ਰਾਈਟ, ਰੈਕਗਨਾਈਜ਼ਿੰਗ ਦੈਟ ਸਮਥਿੰਗ ਇਜ਼ ਨਾਟ ਰਾਈਟ, ਠੀਕ ਹੈ ਨਾ, ਜਦੋਂ ਤੁਸੀਂ ਰੈਕਗਨਾਈਜ਼ ਕੀਤਾ ਹੈ ਤਾਂ ਸੈਕਿੰਡ ਇਜ਼ ਐਮਬਰੇਸਿੰਗ ਦੈਟ ਇਮੋਸ਼ਨ। ਜੇ ਤੁਸੀਂ ਤੁਹਾਨੂੰ ਕੋਈ ਰਿਜੈਕਸ਼ਨ ਆ, ਕੋਈ ਗੱਲ ਹੋ ਗਈ ਆ ਜੋ ਕੁਛ ਵੀ ਹੈਗਾ ਹੈ ਨਾ, ਉਹਨੂੰ ਐਮਬਰੇਸ ਤੁਸੀਂ ਇਮੋਸ਼ਨ ਨੂੰ ਕਿਵੇਂ ਕਰੋਗੇ, ਲੈਟਿੰਗ ਇਟ ਅਲਾਓ ਯੂਅਰ ਸੈਲਫ ਹੈ ਨਾ, ਅਲਾਓਇੰਗ ਇਟ ਟੂ ਐਕਸਪ੍ਰੈਸ ਇਟ, ਠੀਕ, ਜੇ ਤੁਹਾਡਾ ਰੋਣ ਨੂੰ ਦਿਲ ਕਰਦਾ ਆ ਕਰਾਇੰਗ ਇਜ਼ ਓਕੇ ਹੈ ਨਾ, ਸੋ ਉਹ ਜਿਹੜੀ ਹੈਗੀ ਆ ਜਦੋਂ ਤੁਸੀਂ ਆਪਣੀਆਂ ਇਮੋਸ਼ਨਸ ਨੂੰ ਐਮਬਰੇਸ ਕਰਦੇ ਆ ਯੂ ਗੈਟ ਇਨ ਟੱਚ ਵਿਦ ਦ ਕੋਰ ਇਸ਼ੂ, ਠੀਕ ਹੈ ਨਾ, ਸੋ ਜਦੋਂ ਇੱਕ ਵਾਰੀ ਤੁਹਾਨੂੰ ਉਹ ਇਸ਼ੂ ਦੇ ਨਾਲ ਪਤਾ ਚੱਲ ਗਿਆ ਵੀ ਓਕੇ ਇਹ ਸਿਚੁਏਸ਼ਨ ਹੈਗੀ ਆ, ਫੋਰ ਐਗਜ਼ਾਮਪਲ ਜੇ ਤੁਸੀਂ ਇਗਜ਼ਾਮਪਲ ਹੈਗੀ ਆ ਵੀ ਬਾਹਰ ਕੋਈ ਕੰਮ 'ਤੇ ਤੁਹਾਡਾ ਬੌਸ ਆ ਤੁਹਾਡੇ ਨਾਲ ਉਹ ਪਾਵਰ ਕੰਟਰੋਲ ਇਸ਼ੂ ਹੈਗਾ ਆ, ਠੀਕ ਹੈ ਨਾ, ਇੱਦਾਂ ਦੀਆਂ ਸਿਚੁਏਸ਼ਨਸ ਆਉਂਦੀਆਂ ਹੈਗੀਆਂ ਹੈ ਨਾ, ਸੋ ਗੁੱਸਾ ਤਾਂ ਤੁਹਾਡਾ ਉਸ ਤਰੀਕੇ ਉਹਦੇ ਨਾਲ ਹੈਗਾ ਆ, ਪਰ ਤੁਸੀਂ ਘਰ ਆ ਕੇ ਨਹੀਂ ਦੱਸਦੇ, ਸੋ ਕੋਈ ਵੀ ਟ੍ਰਿਗਰ ਹੋ ਗਿਆ ਤਾਂ ਉਹ ਸਾਰਾ ਗੁੱਸਾ ਬੱਚਿਆਂ 'ਤੇ ਨਿਕਲ ਜੂ, ਪਾਰਟਨਰ 'ਤੇ ਨਿਕਲ ਜੂਗਾ, ਠੀਕ ਹੈ ਨਾ, ਪਰ ਜੇ ਤੁਸੀਂ ਅੰਡਰਲਾਈਂਗ ਉਹਦੇ ਹੋ ਕੀ ਰਿਹਾ ਆ ਤੁਸੀਂ ਉਹ ਦੇਖਦੇ ਆ, ਦੈਨ ਯੂ ਕੈਨ ਸਟੈਪ ਬੈਕ ਐਂਡ ਡਿਟੈਚ, ਠੀਕ, ਵੀ ਇਹ ਸਿਚੁਏਸ਼ਨ ਜਿਹੜੀ ਆ ਇਹ ਇਹਨੂੰ ਮੈਂ ਹੈਂਡਲ ਕਿਵੇਂ ਕਰਨਾ, ਦੈਨ ਯੂ ਕੈਨ ਫਾਈਂਡ ਵੇਜ਼, ਰਾਈਟ, ਠੀਕ ਹੈ ਨਾ, ਪਰ ਜੇ ਤੁਸੀਂ ਉਹ ਜੋ ਵੀ ਰਿਜੈਕਸ਼ਨ ਹੈਗੀ ਆ ਜਾਂ ਤੁਹਾਨੂੰ ਨਹੀਂ ਜੇ ਤੁਹਾਨੂੰ ਇਲ ਟ੍ਰੀਟਡ ਕੀਤਾ ਆ ਤੁਸੀਂ ਉਹਨੂੰ ਦਬਾ ਰਹੇ ਆ, ਠੀਕ ਹੈ ਨਾ, ਤੇ ਪਟੈਂਡ ਕਰ ਰਹੇ ਆ ਨਥਿੰਗ ਹੈਪਨਸ, ਉਹਦਾ ਇੰਟਰਨਲੀ ਤੁਹਾਨੂੰ ਉਹਦਾ ਨੁਕਸਾਨ ਹੋ ਸਕਦਾ, ਹਾਂਜੀ ਉਹਦਾ ਨੁਕਸਾਨ ਜਿਹੜਾ ਆ। ਇੱਕ ਹੋਰ ਜੈਂਦਰ ਜਿਸ ਤਰ੍ਹਾਂ ਹੁੰਦਾ ਹੈਗਾ ਕਿ ਆਮ ਤੌਰ ਦੇ ਉੱਤੇ ਇੱਕ ਮੈਂਟਲ ਸਟੀਰੀਓਟਾਈਪ ਅਸੀਂ ਸੋਚ ਜਿਹੜੀ ਉਹ ਅੱਗੇ ਲਿਆਉਂਦੀ ਹੋਈ ਕਿ ਇੱਕ ਮਰਦ ਜਿਹੜਾ ਉਹ ਰੋ ਨਹੀਂ ਸਕਦਾ, ਉਹ ਮਰਦ ਹੋ ਕੇ ਰੋਣਾ ਤੂੰ ਜਾਂ ਕੁਝ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ, ਭਾਵੇਂ ਪ੍ਰੋਬਲਮ 'ਚ ਮਰਦ ਔਰਤ ਜਦੋਂ ਕੁਛ ਕ੍ਰਾਈਸਿਸ 'ਚੋਂ ਲੰਘ ਰਹੇ ਨੇ, ਆਫਟਰ ਆਲ ਦੇ ਹੈਵ ਦਾ ਸੇਮ ਇਮੋਸ਼ਨਸ, ਹਾਂਜੀ, ਔਰਤਾਂ ਜ਼ਿਆਦਾਤਰ ਰੋ ਕੇ ਕੱਢ ਲੈਂਦੀਆਂ ਨੇ, ਬੰਦਾ ਜਿਹੜਾ ਤੁਸੀਂ ਗੁੱਸਾ ਜਿਸ ਤਰ੍ਹਾਂ ਐਂਗਰ ਦੀ ਅਸੀਂ ਗੱਲ ਕਰ ਰਹੇ ਹਾਂ ਕਿਸੇ 'ਤੇ ਕੱਢ ਦਿੱਤਾ, ਹਾਂਜੀ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਦੱਸੋ ਕਿ ਹੁਣ ਇਸ 21ਵੀਂ ਸਦੀ ਜਿੱਥੇ ਅਸੀਂ ਰਹਿ ਰਹੇ ਹਾਂ ਵਿਦ ਯੋਰ ਐਕਸਪੀਰੀਅੰਸ ਐਜ਼ ਅ ਕਾਉਂਸਲਰ, ਹਾਂਜੀ, ਇਹ ਚੀਜ਼ ਨੂੰ ਕੀ ਕੁਝ ਚੇਂਜਸ ਆ ਰਹੇ ਨੇ ਸਟੀਰੀਓਟਾਈਪ ਥਿੰਕਿੰਗ ਕਿ ਅਜੇ ਵੀ ਉਹ ਫਿਕਸਡ ਸੋਚ ਇਸ ਤਰ੍ਹਾਂ? ਹਾਂਜੀ, ਆਈ ਥਿੰਕ ਉਹ ਸਟੀਰੀਓਟਾਈਪਿੰਗ ਉਹ ਅਜੇ ਵੀ ਫਿਕਸਡ ਸੋਚ ਹੈਗੀ ਆ, ਕਿਉਂਕਿ ਆਪਾਂ ਨੂੰ ਜਦੋਂ ਸ਼ੁਰੂ ਤੋਂ ਵਿੱਚ ਬੱਚਿਆਂ ਨੂੰ ਤੁਸੀਂ ਇਹੀ ਸਿਖਾਉਣਾ ਆ ਨਾ ਜੀ ਵੀ ਯੂ ਨੋ ਯੂਅਰ ਅ ਮੈਨ ਔਰ ਯੂਅਰ ਅ ਬੋਏ ਹੈ ਨਾ, ਮੁੰਡੇ ਰੋਂਦੇ ਨਹੀਂ ਹੈਗੇ, ਜੇ ਸੱਟ ਵੀ ਲੱਗ ਜਾਵੇ ਤਾਂ ਉਹਨਾਂ ਨੂੰ ਕਹਿਣਾ ਨਹੀਂ ਤੂੰ ਮੁੰਡਾ ਆ ਤੂੰ ਰੋਣਾ ਨਹੀਂ ਹੈਗਾ ਹੈ ਨਾ, ਗੈਟ ਅਪ ਐਂਡ ਮੂਵ ਔਨ ਹੈ ਨਾ, ਕੁੜੀਆਂ ਆ ਉਹਨਾਂ ਨੂੰ ਜੇ ਰੋ ਲੈਣਗੀਆਂ ਉਹਨਾਂ ਨੂੰ ਚੁੱਪ ਵੀ ਕਰਾ ਦੇਣਾ, ਸੋ
ਇਹ ਆਪਾਂ ਨੂੰ ਐਕਚੁਅਲੀ ਇਹ ਚੇਂਜ ਤਾਂ ਸਟੀਰੀਓਟਾਈਪ ਤਾਂ ਹੀ ਹੋਣਾ ਹੈ ਨਾ ਜੇ ਤੁਸੀਂ ਇਹਨੂੰ ਅਵੇਅਰਨੈਸ ਲਿਆ ਕੇ ਤੇ ਤੁਸੀਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਉਹਨਾਂ ਨੂੰ ਸਿਖਾਓਗੇ ਰਾਈਟ ਸੋ ਪੇਰੈਂਟਸ ਨੂੰ ਇਨਕਰੇਜ ਕਰਨਾ ਚਾਹੀਦਾ ਬਲਕਿ ਉਹਨਾਂ ਨੂੰ ਇਨਕਰੇਜ ਕਰਨਾ ਫੀਲਿੰਗਸ ਨੂੰ ਐਕਸਪ੍ਰੈਸ ਕਰਨਾ ਚਾਹੀਦਾ ਹਾਂਜੀ ਕਿਉਂਕਿ ਉਹਦੇ ਨਾਲ ਤਾਂ ਹੀ ਚੇਂਜ ਆਉਣਾ ਹੈਗਾ ਆ ਅਦਰਵਾਈਜ਼ ਜੇ ਤੁਸੀਂ ਇਟਸ ਡੈਮੇਜਿੰਗ ਰਾਈਟ ਜੇ ਤੁਸੀਂ ਐਕਸਪ੍ਰੈਸ ਨਹੀਂ ਕਰਦੇ ਹੈਗੇ ਉਹ ਡੈਮੇਜਿੰਗ ਆ ਹੈ ਨਾ ਤੇ ਤੁਹਾਡੀ ਉਹ ਪਰਸਨੈਲਿਟੀ ਕਹਿੰਦੇ ਸੋ ਐਂਡ ਸੋ ਇਜ਼ ਰੀਲੀ ਐਂਗਰੀ ਉਹ ਪਰਸਨੈਲਿਟੀ ਦੇ ਨਾਲ ਲੇਬਲ ਹੋ ਜਾਂਦਾ ਆ ਠੀਕ ਹੈ ਨਾ ਸੋ ਆਪਾਂ ਨੂੰ ਉਹ ਵੀ ਚੇਂਜ ਕਰਨ ਦੀ ਲੋੜ ਹੈਗੀ ਆ ਸੋ ਈਵਨ ਜੇ ਤੁਹਾਡੇ ਘਰ ਦੇ ਵਿੱਚ ਵੀ ਕੋਈ ਮੈਂਬਰ ਹੈਗਾ ਆ ਜਿਹਨੂੰ ਤੁਸੀਂ ਲੇਬਲ ਕੀਤਾ ਹੋਇਆ ਵੀ ਇਹਦਾ ਤਾਂ ਹੋਰ ਕੁਛ ਹੋ ਨਹੀਂ ਸਕਦਾ ਵੀ ਬਸ ਗੁੱਸਾ ਡਰ ਤੁਹਾਡੇ ਮਨ ਦੇ ਵਿੱਚ ਬੈਠਾ ਕਿਉਂਕਿ ਇਹੀ ਹੁੰਦਾ ਹੈ ਨਾ ਐਂਗਰ ਨੂੰ ਜੇ ਤੁਸੀਂ ਹੈਲਥੀ ਵੇ ਤੁਸੀਂ ਐਕਸਪ੍ਰੈਸ ਕਰਦੇ ਆ ਯੂ ਕੈਨ ਮੇਕ ਯੂਜ਼ ਆਫ ਇਟ ਹੈ ਨਾ ਪਰ ਜੇ ਤੁਸੀਂ ਉਹਨੂੰ ਅਨਹੈਲਥੀ ਤਾਂ ਦੂਜੇ ਦੇ ਮਨ ਵਿੱਚ ਵੀ ਡਰ ਬੈਠੂਗਾ ਹੈ ਨਾ ਸੋ ਉਹਦੇ ਨਾਲ ਹੋਰ ਜਿਹੜੀਆਂ ਸਿਚੁਏਸ਼ਨਸ ਉਹ ਕ੍ਰੀਏਟ ਹੁੰਦੀਆਂ ਨੇ ਹੈ ਨਾ ਸੋ ਇਹ ਆਪਾਂ ਨੂੰ ਇੱਕ ਗਿਫਟ ਆ ਐਜ਼ ਅ ਹਿਊਮਨ ਵੀ ਆਰ ਏਬਲ ਟੂ ਐਕਸਪ੍ਰੈਸ ਦੋਸ ਇਮੋਸ਼ਨਸ ਹੈ ਨਾ ਸੋ ਇਹਨਾਂ ਨੂੰ ਆਪਾਂ ਨੂੰ ਅੰਬਰੇਸ ਕਰਨਾ ਚਾਹੀਦਾ ਆ ਜਿੱਥੇ ਹੈਪੀਨੈਸ ਹੈਗੀ ਆ ਉੱਥੇ ਸੈਡਨੈਸ ਵੀ ਹੈਗੀ ਆ ਬਿਲਕੁਲ ਠੀਕ ਹੈ ਨਾ ਸੋ ਸੈਡਨੈਸ ਦੇ ਵਿੱਚ ਵੀ ਸੇਮ ਉਹੀ ਹੈਗਾ ਫੀਲਿੰਗ ਸੈਡ ਜਦੋਂ ਤੁਸੀਂ ਇੱਕ ਵਾਰੀ ਤੁਹਾਨੂੰ ਪਤਾ ਚੱਲ ਗਿਆ ਵੀ ਇਹ ਫੀਲਿੰਗ ਸੈਡ ਇਹ ਕਿਉਂ ਹੈਗੀ ਆ ਹੈ ਨਾ ਦੈਨ ਯੂ ਕੈਨ ਲੈਟ ਇਟ ਗੋ ਜਦੋਂ ਤੁਸੀਂ ਲੈਟ ਗੋ ਕਰਦੇ ਆ ਚਾਹੇ ਐਂਗਰ ਆ ਸੈਡਨੈਸ ਆ ਦੈਨ ਯੂ ਕ੍ਰੀਏਟ ਅ ਸਪੇਸ ਫੋਰ ਸਮਥਿੰਗ ਨਿਊ ਠੀਕ ਹੈ ਨਾ ਟੂ ਮੂਵ ਔਨ ਐਬਸੋਲੂਟਲੀ ਹਾਂਜੀ ਸੋ ਇਹਦੇ ਵਿੱਚ ਹੀ ਜਿਵੇਂ ਹੈਲਦੀ ਐਂਗਰ ਦੇ ਵਿੱਚ ਹੈਗਾ ਆ ਤੁਹਾਡੀਆਂ ਬਾਉਂਡਰੀਜ਼ ਜਿਹੜੀਆਂ ਆ ਉਹ ਕਲੀਅਰ ਹੈਗੀਆਂ ਨੇ ਠੀਕ ਹੈ ਨਾ ਸੋ ਇਹਨੂੰ ਆਪਾਂ ਪੋਜ਼ਿਟਿਵ ਇਹਨੂੰ ਕਿੱਦਾਂ ਦੇਖ ਸਕਦੇ ਹੈਗੇ ਆ ਫੋਰ ਐਗਜ਼ਾਮਪਲ ਕੋਈ ਸੰਭਰੀ ਜੇ ਤੁਹਾਡੀਆਂ ਆਪਣੀ ਪਰਸਨਲ ਸਪੇਸ ਆ ਤੁਹਾਡੀ ਸੈਲਫ ਰਿਸਪੈਕਟ ਹੈਗੀ ਆ ਯੂ ਨੋ ਦੈਟ ਹੈ ਨਾ ਕੋਈ ਉਹਨੂੰ ਇਨਵੇਡ ਕਰ ਰਿਹਾ ਆ ਯੂ ਕੈਨ ਗੈਟ ਐਂਗਰੀ ਸੋ ਉਹ ਪੋਜ਼ਿਟਿਵ ਆ ਠੀਕ ਹੈ ਨਾ ਸੋ ਉਹ ਤੁਹਾਨੂੰ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਦੱਸ ਰਹੀ ਆ ਉਹ ਇਮੋਸ਼ਨ ਵੀ ਦਿਸ ਪਰਸਨ ਇਜ਼ ਡੂਇੰਗ ਦਿਸ ਯੂ ਨੀਡ ਟੂ ਟੇਕ ਸਮ ਐਕਸ਼ਨ ਠੀਕ ਹੈ ਨਾ ਸੋ ਉੱਥੇ ਉਹ ਐਂਗਰ ਜਿਹੜਾ ਆ ਉਹ ਹੈਲਥੀ ਆ ਬਿਕੋਜ਼ ਇਟਸ ਗਾਈਡਿੰਗ ਯੂ ਠੀਕ ਹੈ ਨਾ ਪਰ ਜਦੋਂ ਤੁਸੀਂ ਐਕਸਪ੍ਰੈਸ ਨਹੀਂ ਕਰਦੇ ਹੈਗੇ ਦੈਨ ਇਟ ਬਿਕਮਸ ਅਨਹੈਲਥੀ ਰਾਈਟ ਯੈਸ ਯੂ ਰਾਈਟ ਐਂਡ ਕਈ ਐਸੀ ਸਿਚੁਏਸ਼ਨਸ ਹੁੰਦੀਆਂ ਜਿਹਦੇ 'ਚ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਕੀਤਾ ਜਾਏ ਪਰ ਤੁਹਾਡਾ ਇਹੀ ਕਹਿਣਾ ਕਿ ਜੀ ਆਪਣੀ ਫੀਲਿੰਗਸ ਨੂੰ ਐਕਸਪ੍ਰੈਸ ਕਰ ਦਿਓ ਵਲਨਰੇਬਲ ਨਾ ਹੋ ਉਹਨਾਂ ਦੇ ਇਮੋਸ਼ਨਸ ਦਾ ਬਟ ਐਕਸਪ੍ਰੈਸ ਇਟ ਆਊਟ ਹਾਂਜੀ ਕਿਉਂਕਿ ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਵੀ ਜਦੋਂ ਪਤਾ ਨਹੀਂ ਲੱਗਦਾ ਹਾਂਜੀ ਇੱਕਦਮ ਕਈ ਵਾਰੀ ਜੇ ਉਹ ਸਿਚੁਏਸ਼ਨ ਹੈਗੀ ਆ ਤਾਂ ਉਹਦੇ ਵਿੱਚ ਆਈ ਥਿੰਕ ਦ ਫਸਟ ਸਟੈਪ ਇਜ਼ ਰਿਮੂਵਿੰਗ ਯੂਰ ਸੈਲਫ ਫਰੋਮ ਦ ਸਿਚੁਏਸ਼ਨ ਜੇ ਤੁਹਾਨੂੰ ਲੱਗਦਾ ਦੈਟ ਯੂ ਕੈਨ ਹਰਟ ਸਮਬਰੀ ਤਾਂ ਉਹਦੇ ਵਿੱਚ ਸਟੈਪ ਅਵੇ ਠੀਕ ਐਂਡ ਦੈਨ ਕਮ ਬੈਕ ਟੂ then you can think about be actually mainu gussa kehdi gal da aega is it really my partner or the kids right. or something else going on theek hai na so par je tusi acknowledge hi nahi karde hai absolutely so state haan of haan denial jo bahar nikal ke accept karke acknowledge karke move on haan ji thoda bahut dhanwad ji thank you for your time